अज माँ बाप कहते ने अपने बच्चों भी तू बहुत बड़ा हो गया बई तू अपना काम कर कर जा इतो अपनी जिंदगी स्टार्ट कर ये सही है जे वो कहती है फाइनैंशली मेरे लिए हार्डशिप पिया वह 24 साल का हो गया आ मे बी वह चाहती होगी बे वो अपने पैरों पर आप खड़ के यू नो देखे बे ग्रोसरी किन्ने दियाँ आदि है रेंट कि देता है कश्मीर हूँ मैं इस गल को महसूस कर रही हूँ भी बच्चों घरों जाने वास्ते कहना यह सही है जोड़े बच्चे घरों बाहर जाके रेंदे ने उन्होंने जी डिवेलपमेंट है वह डिफरेंट होंगी तो जे यंग एज नी बच्चे ये टीच करते भी उठ के अपना बैड सवारना है अपना रूम क्लीन रखना है बे अपनी चीज़ा सामभ के रखनी है ये भी अगैन लाइफ स्किल्स हो जाते हैं जेडे जे उन्होंने यू नो बड़े होके मूव भी होना है जिहड़े बच्चे बाहर जाके रहिंदे ने ना थोड़ी देर दे विच दाल आटे दा भाव पता लग जांदा गल्लां करनियां पता लग जांदियां नेगोशिएशन करनी पता लग जांदी है दूसरे लोकां नाल रहना किवें आ उह पता लग जांदा उहदे विच की एडजस्टमेंट पता लग जांदी है चैनल पंजाबी वेख रहे सारे दर्शकों का फिर तो निघा स्वागत मैं तुहाडी अपनी मेज़बान अमृत पट्टी दोस्तों अमेरिका कैनेडा विच हालात इंडिया नालों कुछ वक्खरे ने मैनू इत्थे आके एक जगह दे उपर काम करन दा मौका मिलिया और जिहड़े मेरे को वर्कर सी उन्हां दा एक बेटा सी जिहड़ा तकरीबन 23-24 साल दा सी एक दिन बैठे बैठे उन्हें अपने बेटे दी गलबात करनी शुरू कीती कहिंदी अमृत डू यू नो माई सन इज 24 ईयर्स ओल्ड एंड ही इज स्टिल लिविंग एट होम Like still living at home, मतलब बच्चे ने तो घर ही रहना बच्चे ने कितने जाना उन्हें वो फिर बाद दे विच दसन लगे वो कहें ओह माई गाड वह इन्ना वड्डा हैगा कि इन्ना समान खा जाता है इन्ना फूड खा जाता है कि मैनू उन्हूं अफोर्ड करना औखा होया पे भला अपने कल्चर दे विच चूड़ियाँ बना के देंदे ने पिन्निया बना के देंदे ने मुंडे कुड़ियां नू खवांदे ने यह डिफरेंट जा माहौल उस वक्त अज तो 20-25 साल पहला मैनू समझ नहीं आई मैं उन्हूं गल कीती मैं पर बच्चे तो घरे रहिंदे ने बच्चों का तो मतलब ही यह है भी साढ़े बच्चे ने साढ़े कोल रहणगे वह कहिंदी नहीं आए थोड़ा हुंदा है जदों बच्चे अडल्ट हो जाते हैं जदों बच्चे ईवन 16-17 साल के 18 साल के 21 साल के इतों तक बच्चों घरों चले जाना चाहिए अपनी लाइफ शुरू करनी चाहिए वो सारी की सारी कॉन्वरसेशन ने ना वो वार्तालाप ने किन्ने दिन मैनू ये सोची पाई रखिया भी यार असी तो कदे सोचा ही नहीं है लेकिन हौली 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 समा इन्ना क गुजरिया कि अज हालात कुछ वक्रे ने अज साड़ी अपनी कम्यूनिटी दे विच बहुत सारे अमेरिकन्स बहुत सारे कनेडियन बच्चे जड़े ने उन्हां नू मापे कहंदे ने भी भाई तू बहुत वड्डा हो गया हुण तू मूव आउट कदों करना अज ओ सिचुएशन जड़ी इन्ने साल पहला मैं एक बारी हैरानीजनक अखां दे नाल हैरानीजनक दिमाग दे नाल सोचण च मैं मजबूर हो गई सी साडे घरां च वापरदी है अज माँ बाप कहते ने अपने बच्चों भी तू बहुत बड़ा हो गया बई तू अपना काम कर कर जा इतों अपनी जिंदगी स्टार्ट कर कि ये सही है हर बच्चे नू क्या जा सकता भी आ लो भी 21 तेरी लिमिट है 21 जिस दिन तू हो गया घरों निकल जा कि ये सही है बच्चे किवें महसूस करते हैं माँ बाप इस तरह क्यों कर रहे हैं उन्हां दोनों दे विच की प्रॉब्लम है यह ये चीज़ सारी प्रॉब्लम के तौर पर देखी जानी चाहिए है या ये शाबाशे के तौर पर देखी जानी चाहिए है कि माँ बाप जिहड़ी है वह एक हिम्मत कर रहे हैं कि मेरा बच्चा जिहड़ा है वह घट्टो घट अपने आप दे विच होवे अपने पैरों पर खड़ा होवे वल असी सारे कन्फ्यूज हाँ जे कोई सुजैसट कर सकता है तो प्रोफेसनल कर सकते हैं वल तुहाडी मुलाकात करवाने जी रजिस्टर्ड क्लिनिकल काउंसलर ने कश्मीर बीसला जी कश्मीर सत श्री अकाल जी स्वागत है तुहाडा थैंक यू अमर कश्मीर ये सच्ची मुची जिहड़ी गलबात ना ये मेरे नाल हुई अज तो 20-25 साल पहला दी गल है बट शी वॉज टैलिंग मी ओ माई गाड माई सन इज 24 एंड ही स्टिल लिविंग एट होम ओ माई गाड ही ईट सो मच आई कैंट इवन अफोर्ड इट ये सारिया गल् उदो मैं बड़िया अजीब लगिया लेकिन अज अजीब नहीं लगदियाँ किसी बच्चे नू कि बच्चे सच्ची मुची पहली गल इतों शुरू करते हैं घरे रहने वास्ते बने
ਸੋ ਤੁਸੀਂ ਕਈ ਟੌਪਿਕਸ ਯੂ نو ਸ਼ੁਰੂ ਕੀਤੇ ਆ ਬੇ ਕਿੱਦਾਂ ਕਿੱਦਾਂ ਹੋਣੀ ਚਾਹੀਦੀ ਆ ਮੈਂ ਅੰਡਰਸਟੈਂਡ ਕਰਦੀ ਹਾਂ ਬੇ ਉਸ ਵੇਲੇ ਤੁਸੀਂ ਕਾਫੀ ਸਰਪ੍ਰਾਈਜ਼ਡ ਹੋਗੇ ਬੇ ਔਰਤ ਕਿਉਂ ਕਹਿੰਦੀ ਆ ਮਾਂ ਇੱਕ ਮਾਂ ਕਿਉਂ ਕਹਿੰਦੀ ਆ ਆਪਣੇ ਬੱਚੇ ਬਾਰੇ ਹੈ ਨਾ ਕਰੋ ਜਾ ਯਾ ਸੋ ਪਰ ਆਪਾਂ ਨੂੰ ਸਾਰਿਆਂ ਦੇ ਵੱਖਰੇ ਵੱਖਰੇ ਸਿਚੁਏਸ਼ਨ ਦੇਖਣੇ ਪੈਂਦੇ ਆ ਰਾਈਟ ਸੋ ਜੇ ਉਹ ਕਹਿੰਦੀ ਹੈ ਫਾਈਨੈਂਸ਼ਲੀ ਮੇਰੇ ਲਈ ਹਾਰਡਸ਼ਿਪ ਪਿਆ ਉਹ 24 ਸਾਲਾਂ ਦਾ ਹੋ ਗਿਆ ਆ ਫਿਰ ਮੇ ਬੀ ਉਹ ਚਾਹੁੰਦੀ ਹੋਊਗੀ ਬੇ ਉਹ ਆਪਣੇ ਪੈਰਾਂ 'ਤੇ ਆਪ ਖੜ ਕੇ ਯੂ ਨੋ ਦੇਖੇ ਬੇ ਗਰੋਸਰੀ ਕਿੰਨੇ ਦੀਆਂ ਆਉਂਦੀਆਂ ਰੈਂਟ ਕਿੱਦਾਂ ਦੇਈਦਾ ਆ ਸੋ ਸਾਰਿਆਂ ਦੇ ਸਿਚੁਏਸ਼ਨਸ ਡਿਫਰੈਂਟ ਹੋ ਗਏ ਪਰ ਹੈਸ ਐਗਜ਼ਾਮਪਲ ਵਿੱਚ ਮੈਨੂੰ ਲੱਗਦਾ ਆ ਬੇ ਮੇ ਬੀ ਫਾਈਨੈਂਸ਼ਲੀ ਉਹ ਚਾਹੁੰਦੀ ਹੋਊਗੀ ਬੇ ਯੂ ਨੋ ਇਟਸ ਟੂ ਮੱਚ for me to afford my son right maybe she's a single mom maybe they're married it doesn't matter right be unu show karna chahundi hai be tade kharche bahut hai right okay culturally punjabi culture vich agge da hunda nasibe bacche bahar move out horn par hun ta sara kuch change hoi janda hai again har ek family different ya par agge hunda si be jinna chair bacche da byah nahi hunda te kai bari byah hoye te vi sare ikatthe rehnde ya especially for boys that's right right mainu lagda be itthe gender differences bhi aa jande ya jadon tusi puchde ya be bachiyan nu move on ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਆ ਸੋ ਮੇ ਬੀ ਕਈ ਕਹੂਗੇ ਯੈਸ ਜੇ ਯੂ ਨੋ ਮੁੰਡੇ ਆ ਯੂ ਨੋ ਮੂਵ ਹੋ ਕੇ ਹੋਰ ਮੁੰਡਿਆਂ ਨਾਲ ਅਪਾਰਟਮੈਂਟ ਲੈ ਕੇ ਯੂ ਨੋ ਆਪਣੀ ਲਾਈਫ ਸ਼ੁਰੂ ਕਰ ਲੈਣ ਔਰ ਵਟਐਵਰ ਰਾਈਟ ਮੇ ਬੀ ਕੁੜੀਆਂ ਬਾਰੇ ਨਹੀਂ ਇੱਦਾਂ ਸੋਚਦੇ ਪਰ ਹੁਣ ਆਪਾਂ ਦੇਖਦੇ ਹਾਂ ਸਪੈਸ਼ਲੀ ਯੂ ਨੋ ਫੋਰਨ ਸਟੂਡੈਂਟਸ ਕਰਕੇ ਉਹ ਵੀ ਪੇਰੈਂਟਸ ਇੱਕ ਹੌਂਸਲਾ ਲੈ ਕੇ ਆਪਣੇ ਬੱਚਿਆਂ ਨੂੰ ਕਹਿੰਦੇ ਆ ਬੇ ਹੋਰ ਕੰਟਰੀ ਨੂੰ ਜਾਵੋ ਪੜ੍ਹਾਈ ਕਰੋ ਬੇਸਮੈਂਟਾਂ ਵਿੱਚ ਰਹੋ ਰਾਈਟ ਸੋ ਆਪਾਂ ਨੂੰ ਸਾਰਿਆਂ ਦਾ ਵੱਖਰੇ ਵੱਖਰੇ ਸਿਚੁਏਸ਼ਨ ਹੁੰਦੇ ਇੱਕ ਮਾਂ ਨੂੰ ਬਹੁਤ ਦੁੱਖ ਲੱਗ ਸਕਦਾ ਆ ਬੇ ਮੈਂ ਬੱਚੇ ਨੂੰ ਬਾਹਰ ਭੇਜਦੀ ਹਾਂ ਦੂਜੀ ਕਹਿ ਸਕਦੀ ਨੋ ਮੈਨੂੰ ਇਹ ਚੰਗੀ ਗੱਲ ਲੱਗਦੀ ਹੈ ਬੇ ਬੱਚਾ ਲਾਈਫ ਬਾਰੇ ਕੁਝ ਸਿੱਖੇ ਰਾਈਟ ਬੇ ਲਾਈਫ ਇੰਨੀ ਈਜ਼ੀ ਹੈ ਨਹੀਂਗੀ ਤੁਹਾਨੂੰ ਪਤਾ ਆਪਾਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਆ ਬੇ ਆਪਾਂ ਬਹੁਤੇ ਗਿਵਿੰਗ ਸੋਸਾਇਟੀ ਆ ਰਾਈਟ ਆਪਾਂ ਬੱਚਿਆਂ ਨੂੰ ਸਾਰਾ ਕੁਝ ਦਿੰਨੇ ਆ ਹਨਾ ਪਰ ਥੋੜਾ ਜਿਹਾ ਕਈ ਵਾਰੀ ਆਪਾਂ ਟੂ ਮੱਚ ਵੀ ਕਰ ਲੈਨੇ ਆ ਰਾਈਟ ਜਿੱਥੇ ਬੇ ਆਪਾਂ ਨੂੰ ਬੱਚਿਆਂ ਨੂੰ ਕੁਝ ਸਿਖਾ ਲੈਣਾ ਵੀ ਚਾਹੀਦਾ ਆ ਬੇ ਗਰੋਸਰੀ ਉਦਾਂ ਹੀ ਤਾਂ ਨਹੀਂ ਫਰਿੱਜ ਭਰ ਜਾਂਦੀ ਰੈਂਟ ਉਦਾਂ ਹੀ ਤਾਂ ਨਹੀਂ ਦੇ ਹੁੰਦਾ ਬਿਲਕੁਲ ਸਪੈਸ਼ਲੀ ਜੇ ਬੱਚੇ ਨਹੀਂ ਐਪਰੀਸ਼ੀਏਟ ਕਰਦੇ ਜਾਂ ਨਹੀਂ ਅੰਡਰਸਟੈਂਡ ਕਰਦੇ ਬੇ ਘਰ ਦੇ ਚਲਾਉਣ ਦੇ ਖਰਚੇ ਕਿੰਨੇ ਹੁੰਦੇ ਆ ਬਟ ਕਸ਼ਮੀਰ ਹੁਣ ਮੈਂ ਇਸ ਗੱਲ ਨੂੰ ਮਹਿਸੂਸ ਕਰਦੀ ਹਾਂ ਵੀ ਬੱਚਿਆਂ ਨੂੰ ਘਰੋਂ ਜਾਣ ਵਾਸਤੇ ਕਹਿਣਾ ਇਹ ਸਹੀ ਹੈ ਜਿਹੜੇ ਬੱਚੇ ਘਰੋਂ ਬਾਹਰ ਜਾ ਕੇ ਰਹਿੰਦੇ ਨੇ ਉਹਨਾਂ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਡਿਫਰੈਂਟ ਹੁੰਦੀ ਹੈ ਜਿਹੜੇ ਬੱਚੇ ਬਾਹਰ ਜਾ ਕੇ ਰਹਿੰਦੇ ਨੇ ਨਾ ਥੋੜ੍ਹੀ ਦੇਰ ਦੇ ਵਿੱਚ ਦਾਲ ਆਟੇ ਦਾ ਭਾਅ ਪਤਾ ਲੱਗ ਜਾਂਦਾ ਗੱਲਾਂ ਕਰਨੀਆਂ ਪਤਾ ਲੱਗ ਜਾਂਦੀਆਂ ਨੀਗੋਸੀਏਸ਼ਨ ਕਰਨੀ ਪਤਾ ਲੱਗ ਜਾਂਦੀ ਹੈ ਦੂਸਰੇ ਲੋਕਾਂ ਨਾਲ ਰਹਿਣਾ ਕਿਵੇਂ ਹੈ ਉਹ ਪਤਾ ਲੱਗ ਜਾਂਦਾ ਉਹਦੇ ਵਿੱਚ ਕੀ ਐਡਜਸਟਮੈਂਟ ਪਤਾ ਲੱਗ ਜਾਂਦੀ ਹੈ ਯੈਸ ਕਿ ਹਰੇਕ ਬੱਚੇ ਨੂੰ ਹੁਣ ਮਾਂ ਬਾਪ ਨੂੰ ਕਹਿਣਾ ਚਾਹੀਦਾ ਵੀ ਭਾਈ ਤੂੰ ਤੇਰੀ ਉਮਰ 18 ਸਾਲ ਦੀ ਹੈ ਜਾਂ 21 ਸਾਲ ਦੀ ਹੈ ਵੀ ਜਦੋਂ ਤੇਰਾ 21ਵਾਂ ਬਰਥਡੇ ਹੈ ਭਾਈ ਤੇਰਾ ਗਿਫਟ ਇਹ ਹੈ ਵੀ ਡੋਰਸ ਆਰ ਓਪਨ ਤੂੰ ਜਾ ਸਕਦਾ ਤੇ ਆਪਣੀ ਜਾ ਕੇ ਲਾਈਫ ਸਟਾਰਟ ਕਰ ਇਜ਼ ਇਟ ਰਾਈਟ ਸੋ ਮੇਰੇ ਖਿਆਲ ਹਰੇਕ ਫੈਮਲੀ ਵਿੱਚ ਡਿਫਰੈਂਟ ਕਨਵਰਸੇਸ਼ਨਸ ਹੁੰਦੇ ਆ ਮੇ ਬੀ ਇੱਕ ਫੈਮਲੀ ਇੱਦਾਂ ਸੋਚਦੀ ਹੋਊਗੀ ਬੇ ਇੰਨੇ ਚਿਰ ਤਾਈਂ ਅਸੀਂ ਬੱਚੇ ਨੂੰ ਸਾਂਭ ਸਕਦੇ ਹਾਂ ਸਪੈਸ਼ਲੀ ਜਦੋਂ ਅਡਲਟ ਹੋ ਜਾਂਦੇ ਆ ਤੁਸੀਂ 18 ਸਾਲ ਕਹੇ ਆ ਓਵਰ 18 ਸਾਲਾਂ ਤਾਈਂ ਤਾਂ ਮਾਪੇ ਦੀ ਜ਼ਿੰਮੇਵਾਰੀ ਬਣਦੀ ਆ ਆਪਣੀ ਰਿਸਪੋਂਸਿਬਿਲਿਟੀ ਹੈਗੀ ਆ 18 ਸਾਲ ਤੋਂ ਬਾਅਦ ਰਾਈਟ ਆਪਾਂ ਚਾਹੁੰਦੇ ਵੀ ਬੱਚਾ ਆਪਣੇ ਪੈਰਾਂ 'ਤੇ ਆਪ ਖੜੇ ਪਰ ਇਟ ਰੀਅਲੀ ਡਜ਼ ਡਿਪੈਂਡ ਆਪਾਂ ਦੇਖੀਏ ਵੀ ਬੱਚੇ ਦੀ ਮੈਚੁਰਿਟੀ ਕਿੰਨੀ ਆ ਉਹ ਆਪਣੇ ਪੈਰਾਂ 'ਤੇ ਯੂ ਨੋ ਜੇ ਬਾਹਰ ਜਾਂਦੇ ਆ ਉਹ ਸੇਫਲੀ ਰਹਿ ਸਕਦੇ ਆ ਦੂਜੀ ਗੱਲ ਆ ਆਪਾਂ ਟਰਾਈ ਕਰਦੇ ਹਾਂ ਬੱਚੇ ਨੂੰ ਜਿੰਨੇ ਵੀ ਜ਼ਿਆਦਾ ਲਾਈਫ ਸਕਿੱਲਸ ਆਪਾਂ ਟੀਚ ਕਰ ਸਕਦੇ ਹਾਂ ਸੋ ਜੋ ਕੁਛ ਤੁਸੀਂ ਮੈਂਸ਼ਨ ਕੀਤਾ ਬੇ ਕਿਸੇ ਦੇ ਨਾਲ ਰਹਿਣਾ ਗਰੋਸਰੀ ਬਾਏ ਕਰਨੀ ਰੈਂਟ ਦੇਣਾ ਦੀਜ਼ ਆਰ ਆਲ ਲਾਈਫ ਸਕਿੱਲਸ ਇਹ ਬਹੁਤ ਚੰਗੇ ਸਕਿੱਲਸ ਆ ਜਿਹੜਾ ਸਾਰਿਆਂ ਨੂੰ ਸਿੱਖਣੇ ਚਾਹੀਦੇ ਆ ਰਾਈਟ ਪਰ ਹੋ ਸਕਦਾ ਆ ਤੁਸੀਂ ਉਹੀ ਸੇਮ ਗੱਲਾਂ ਘਰ ਵਿੱਚ ਵੀ ਨੈਗੋਸ਼ੀਏਟ ਕਰ ਸਕਦੇ ਹਾਂ ਰਾਈਟ ਮੇ ਬੀ ਤੁਹਾਡੇ ਕੋਲ ਥੱਲੇ ਬੇਸਮੈਂਟ ਹੈਗਾ ਆ ਬੱਚਾ ਚਾਹੁੰਦਾ ਆ ਬੇ ਆਈ ਵਾਂਟ ਮਾਈ ਓਨ ਸਪੇਸ ਤੁਸੀਂ ਕਹਿ ਸਕਦੇ ਆ ਯੂ ਵਾਂਟ ਯੋਰ ਓਨ ਸਪੇਸ ਵੇ ਇੰਨਾ ਰੈਂਟ ਦੇ ਸਾਨੂੰ ਦੇਈ ਜਾਏ ਇੱਥੇ ਰਹੀ ਜਾ ਰਾਈਟ ਕਮ ਐਂਡ ਗੋ ਇਸ ਯੂ ਪਲੀਜ਼ ਉਹ ਗੱਲ ਡਿਫਰੈਂਟ ਹੀ ਹੋਣੀ ਹੁਣ ਜੇ ਉੱਪਰ ਪੇਰੈਂਟਸ ਰਹਿੰਦੇ ਨੇ ਉਹਨੇ ਹਰ ਥੋੜੀ ਦੇਰ ਬਾਅਦ ਆ ਜਾ ਕਰਨਾ ਵੀ ਮੇਰੇ ਕੋਲ ਫੂਡ ਖਤਮ ਹੋ ਗਿਆ ਜਾਂ ਇਸ ਮਹੀਨੇ ਤਾਂ ਮੇਰੇ ਤੋਂ ਕੰਮ ਨਹੀਂ ਹੋਇਆ ਵੀ ਚੱਲ ਇਸ ਮਹੀਨੇ ਰੈਂਟ ਨਾ ਲਓ ਅਗਲੇ ਮਹੀਨੇ ਲੈ ਲਿਓ ਫਿਰ ਉਹ ਗੱਲਾਂ ਮੇਰੇ ਖਿਆਲ ਤਾਂ ਬੱਚਿਆਂ ਨੇ ਸਿੱਖਣੀਆਂ ਨਹੀਂ ਹੈਗੀਆਂ ਸਿੱਖਣਗੇ ਤਾਂ ਉਹ ਇੱਕ ਨਾ ਪੰਜਾਬੀ ਦੀ ਕਹਾਵਤ ਹੈ ਉਹ ਕਹਿੰਦਾ ਆਪਣਾ ਮਾਰੂ ਛਾਵੇਂ ਸਿੱਟੂ ਜੇ ਆਪਣਾ ਕੁੱਟੇਗਾ ਮਾਰੇਗਾ ਵੀ ਨਾ ਫਿਰ ਵੀ ਧੁੱਪੇ ਨਹੀਂ ਛੱਡੇਗਾ ਤੁਹਾਨੂੰ ਖਿੱਚ ਕੇ ਛਾਵੇਂ ਕਰ ਦੇਗਾ ਵੀ ਤੈਨੂੰ ਧੁੱਪ ਨਾ ਜ਼ਿਆਦਾ ਲੱਗੇ ਹੈ ਨਾ ਆਪਣਾ ਮਾਰੂ ਛਾਵੇਂ ਸਿੱਟੂ ਔਰ ਉਹ ਵੀ ਮਦਰ ਅਤੇ ਫਾਦਰ
ਉਹ ਉਹਨਾਂ ਨੇ ਕਹਿਣਾ ਚੱਲ ਕੋਈ ਨਹੀਂ ਤੇਰੇ ਨਾਲ 700 ਦੀ ਗੱਲ ਕੀਤੀ ਸੀ ਚੱਲ ਕੋਈ ਨਹੀਂ ਇਸ ਮਹੀਨੇ ਰੱਖ ਲੈ ਤਾਂ ਫਿਰ ਉਹ ਬੱਚੇ ਨੇ ਲਰਨ ਨਹੀਂ ਕਰਨਾ ਇਹ ਠੀਕ ਨਹੀਂ ਹੈ ਵੀ ਆਪਾਂ ਨੂੰ ਬੱਚਿਆਂ ਨੂੰ ਬਾਹਰ ਕਹਿਣਾ ਚਾਹੀਦਾ ਵੀ ਤੂੰ ਜਾ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਵੀ ਕਹਿਣਾ ਚਾਹੀਦਾ ਜਾਂ ਨਹੀਂ ਕਹਿਣਾ ਚਾਹੀਦਾ ਕਈ ਚਾਹੁੰਦੇ ਆ ਵੀ ਬੱਚੇ ਲੌਂਗ ਟਰਮ ਸਾਡੇ ਨਾਲ ਰਹਿਣ ਰਾਈਟ ਵਿਆਹ ਵੀ ਕਰਕੇ ਸਾਡੇ ਨਾਲ ਰਹਿਣ ਸਾਡੇ ਗ੍ਰੈਂਡ ਚਿਲਡਰਨ ਵੀ ਸਾਡੇ ਨਾਲ ਰਹਿਣ ਕਰਕੇ ਜਿਹੜੇ ਕਲਚਰ ਤੋਂ ਆਪਾਂ ਆਏ ਹਾਂ ਹੁਣ ਤਾਂ ਆਪਾਂ ਕੈਨੇਡਾ ਰਹਿੰਦੇ ਹਾਂ ਪਰ ਅੱਗੇ ਹੁੰਦਾ ਸੀ ਵੀ ਬੱਚਿਆਂ ਨੇ ਪੇਰੈਂਟਸ ਨੂੰ ਸਾਂਭਣਾ ਹੈ ਸੋ ਬੱਚਿਆਂ ਨੇ ਜਾਣਾ ਵੀ ਕਿੱਥੇ ਸੀ ਉਹਨਾਂ ਨੇ ਸਾਰਿਆਂ ਨੇ ਇਕੱਠਿਆਂ ਨੇ ਰਹਿਣਾ ਸੀ ਰਾਈਟ ਇੱਥੇ ਥੋੜੀ ਜਿਹੀ ਇੰਡੀਪੈਂਡੈਂਸ ਹੈਗੀ ਆ ਸੋਸ਼ਲ ਸਪੋਰਟਸ ਹੈਗੇ ਆ ਯੂ ਨੋ ਸੀਨੀਅਰਸ ਵੀ ਇਕੱਲੇ ਰਹਿ ਸਕਦੇ ਆ ਕੇਅਰ ਹੋਮਸ ਵਿੱਚ ਵੀ ਰਹਿ ਸਕਦੇ ਆ ਫੈਮਿਲੀ ਦੇ ਨਾਲ ਵੀ ਰਹਿ ਸਕਦੇ ਇੱਥੇ ਇੰਨੀ ਲੋੜ ਹੈ ਨੀਗੀ ਸਾਰਿਆਂ ਨੂੰ ਇਕੱਠਿਆਂ ਨੂੰ ਰਹਿਣ ਦੀ ਇਹ ਇੱਕ ਕਿਸਮ ਦੀ ਮਰਜ਼ੀ ਆ ਪਰ ਮਰਜ਼ੀ ਕਿਉਂ ਕਰਦੇ ਆ ਕਰਕੇ ਖਾਸ ਸੇਵਿੰਗਸ ਵੀ ਬਹੁਤ ਹੈਗੇ ਆ ਜਦੋਂ ਫੈਮਿਲੀਜ਼ ਇਕੱਠੀਆਂ ਰਹਿੰਦੀਆਂ ਉਹਨਾਂ ਨੂੰ ਵੀ ਪਤਾ ਹੈ ਵੀ ਸਾਵੇਂ ਇੱਕ ਜਣੇ ਨੇ ਮੋਰਗੇਜ ਦੇਣੀ ਆ ਆਪਾਂ ਇਕੱਠੇ ਰਲ ਕੇ ਦੇ ਸਕਦੇ ਸਾਵੇਂ ਇਕੱਲਿਆਂ ਇਕੱਲਿਆਂ ਨੇ ਰੈਂਟ ਦੇਣਾ ਮੋਰਗੇਜ ਦੇਣੀ ਆ ਸੋ ਇਟ ਰੀਅਲੀ ਡਿਪੈਂਡਸ ਫੈਮਿਲੀ 'ਤੇ ਪਰ ਜਦ ਤੁਸੀਂ ਮੈਨੂੰ ਪੁੱਛਦੇ ਆ ਵੀ ਕਹਿਣਾ ਚਾਹੀਦਾ ਆ ਮੇਰੇ ਖਿਆਲ ਡਿਪੈਂਡ ਹੈਗਾ ਆ ਵੀ ਪੇਰੈਂਟਸ ਦਾ ਬੱਚੇ ਦੇ ਨਾਲ ਰਿਲੇਸ਼ਨਸ਼ਿਪ ਕਿੱਦਾਂ ਦਾ ਕਈ ਵਾਰੀ ਬੱਚਾ ਆਪ ਕਹਿ ਸਕਦਾ ਮਾਮ ਡੈਡ ਮੈਂ ਯੂਨੀਵਰਸਿਟੀ ਜਾਣਾ ਜਾਂ ਮੈਂ ਮੂਵ ਆਊਟ ਹੋਣਾ ਚਾਹੀਦਾ ਉਹ ਕਨਵਰਸੇਸ਼ਨਸ ਆਪੇ ਨੈਚੁਰਲੀ ਹੋਣ ਲੱਗ ਪੈਣੇ ਆ ਠੀਕ ਹੈ ਉਹ ਸੋ ਆਪਣੇ ਆਪ ਨੈਚੁਰਲੀ ਹੋਣ ਲੱਗ ਪੈਣੇ ਆ ਕੋਈ ਇਸ ਤਰ੍ਹਾਂ ਦਾ ਰੂਲ ਨਹੀਂ ਸਾਨੂੰ ਸੈੱਟ ਕਰਨਾ ਚਾਹੀਦਾ ਅੱਛਾ ਜਿਹੜੇ ਬੱਚਿਆਂ ਨੂੰ ਆਪਾਂ ਕਵਾਂਗੇ ਕਸ਼ਮੀਰ ਉਹਨਾਂ ਦੇ ਦਿਮਾਗ 'ਤੇ ਕਿਸ ਤਰ੍ਹਾਂ ਦਾ ਇਫੈਕਟ ਹੁੰਦਾ ਹੋਣਾ ਜ਼ਰੂਰੀ ਤਾਂ ਨਹੀਂ ਕਿ ਹਰੇਕ ਬੱਚਾ ਇਹ ਚੀਜ਼ ਲਈ ਰੈਡੀ ਹੋਵੇ ਕੋਈ ਬੰਦੇ ਤਾਂ ਰੈਡੀ ਹੋ ਸਕਦੇ ਨੇ ਵੀ ਹਾਂ ਠੀਕ ਹੈ ਵੀ ਮਾਮ ਡੈਡ ਨੇ ਕਿਹਾ ਹੈਗਾ ਉਹ ਗਾਡ ਮੈਨੂੰ ਤਾਂ ਫਰੀਡਮ ਪਹਿਲਾਂ ਹੀ ਚਾਹੀਦੀ ਸੀ ਕਿ ਰਾਤ ਨੂੰ ਪਾਰਟੀਜ਼ ਕਰਾਂਗੇ ਗੇਮਾਂ ਖੇਡਾਂਗੇ ਕਈ ਸੋਚਦੇ ਹੋਣੇ ਆ ਵੀ ਹਾਏ ਹਾਏ ਮੈਂ ਆਪਣੇ ਪੇਰੈਂਟਸ ਤੋਂ ਵੱਖਰਾ ਬੱਚਿਆਂ ਦੇ ਦਿਮਾਗ ਦੇ ਉੱਪਰ ਜੇ ਕੋਈ ਮਾਂ ਬਾਪ ਕਹਿੰਦੇ ਨੇ ਤਾਂ ਕਿਹੋ ਜਿਹਾ ਇਫੈਕਟ ਹੋ ਸਕਦਾ ਸੋ ਮੇਰੇ ਖਿਆਲ ਆਪਾਂ ਕਿਹੜਾ ਐਨ ਪੈਰ ਤੇ ਕਹਿਣਾ ਵੀ ਹੁਣ ਤੁਸੀਂ 21 ਸਾਲਾਂ ਦੇ ਹੋ ਗਏ ਮੇਰੇ ਖਿਆਲ ਇਹ ਤਾਂ ਆਨਗੋਇੰਗ ਕਨਵਰਸੇਸ਼ਨਸ ਹੋਊਗੇ ਪਲੈਨਿੰਗ ਹੋਊਗੀ ਵੀ ਜੇ ਤੁਸੀਂ ਮੂਵ ਹੋਣਾ ਕਿੱਥੇ ਹੋਣਾ ਕਿੰਨਾ ਕੁ ਤੁਸੀਂ ਅਫੋਰਡ ਕਰ ਸਕਦੇ ਕਿੰਨਾ ਤੁਹਾਡੇ ਇਨਕਮ ਆਉਂਦੀ ਆ ਕਿਹਦੇ ਨਾਲ ਤੁਸੀਂ ਰਹਿਣਾ ਆ ਸੋ ਇਹ ਆਪਾਂ ਕਿਹੜਾ ਇੱਕ ਦਿਨ ਕਹਿ ਦੇਣਾ ਓਕੇ ਅੱਜ ਤੁਸੀਂ 21ਵੀਂ ਬਰਥਡੇ ਹੋ ਗਈ ਗੈਟ ਆਊਟ ਰਾਈਟ ਸੋ ਇਹ ਤਾਂ ਨਾਲ ਦੀ ਨਾਲ ਜਿੱਦਾਂ ਦਾ ਰਿਲੇਸ਼ਨਸ਼ਿਪ ਹੈਗਾ ਪੇਰੈਂਟਸ ਦੇ ਨਾਲ ਤੁਸੀਂ ਕਨਵਰਸੇਸ਼ਨਸ ਕਰਨੇ ਆ ਵੀ ਮੇਰੇ ਲਈ ਕੀ ਠੀਕ ਆ ਕਿੱਥੇ ਰਹਿਣਾ ਚਾਹੀਦਾ ਇੱਥੇ ਘਰ ਵਿੱਚ ਰਹਿਣਾ ਚਾਹੀਦਾ ਬਾਹਰ ਰਹਿਣਾ ਚਾਹੀਦਾ ਸੋ ਆਈ ਥਿੰਕ ਯੂ ਫਿਗਰ ਦੈਟ ਆਊਟ ਪਰ ਦੂਜੀ ਗੱਲ ਆ ਮੇਰੇ ਖਿਆਲ ਥੋੜ੍ਹੀ ਜਿਹੀ ਰਿਸਪੈਕਟ ਵੀ ਹੋ ਰਹਿੰਦੀ ਆ ਕਰਕੇ ਬੱਚੇ ਥੋੜ੍ਹੇ ਜਿਹੇ ਐਪਰੀਸ਼ੀਏਟ ਕਰਨ ਲੱਗ ਪੈਂਦੇ ਆ ਵੀ ਪੇਰੈਂਟਸ ਕਿੰਨਾ ਕੁਛ ਸਾਡੇ ਲਈ ਕਰਦੇ ਆ ਪਾਲਦੇ ਆ ਸਾਂਭਦੇ ਆ ਕਈ ਵਾਰੀ ਸਾਰੀ ਪੜ੍ਹਾਈ ਦੇ ਪੈਸੇ ਦਿੰਦੇ ਆ ਮੇ ਬੀ ਥੋੜ੍ਹੀ ਜਿਹੀ ਹੋਰ ਐਪਰੀਸ਼ੀਏਸ਼ਨ ਹੋ ਸਕਦੀ ਆ ਜਦ ਜੇ ਉਹ ਇਕੱਲੇ ਰਹਿੰਦੇ ਆ ਉਹ ਅੰਡਰਸਟੈਂਡ ਕਰੂਗੇ ਬੇ ਯੂ ਨੋ ਮੇਰੇ ਪੇਰੈਂਟਸ ਨੇ ਕਿੰਨਾ ਹਾਰਡ ਵਰਕ ਕਰਕੇ ਸਾਰਾ ਕੁਛ ਮਿਲੇ ਕੀਤਾ ਅੱਛਾ ਇੱਕ ਤਾਂ ਇਹ ਗੱਲ ਹੋਈ ਕਿ ਬੱਚਿਆਂ ਨੂੰ ਕਹਿ ਤਾਂ ਵੀ ਤੁਸੀਂ ਘਰੋਂ ਚਲੇ ਜਾਓ ਇੱਕ ਦੂਸਰੀ ਗੱਲ ਹੈ ਵੀ ਪੇਰੈਂਟਸ ਜਿਹੜੇ ਆ ਉਹ ਕਹਿ ਨਹੀਂ ਸਕੇ ਬੱਚਿਆਂ ਨੂੰ ਵੀ ਤੁਸੀਂ ਘਰੇ ਚਲੇ ਜਾਓ ਉਹ ਚਾਹੁੰਦੇ ਵੀ ਨਹੀਂ ਵੀ ਸਾਡੇ ਕੋਲ ਰਹਿਣ ਫਿਰ ਉਸ ਟਾਈਮ ਕਿਹੜੀ ਇੱਕ ਉਮਰ ਦੇ ਵਿੱਚ ਜਾ ਕੇ ਬੱਚਿਆਂ ਨੂੰ ਇਹ ਕਹਿਣਾ ਚਾਹੀਦਾ ਵੀ ਹੁਣ ਤੁਸੀਂ ਘਰ ਦੇ ਵਿੱਚ ਕੰਟਰੀਬਿਊਟ ਕਰਨਾ ਸ਼ੁਰੂ ਕਰ ਦਿਓ ਨਾਲੇ ਥੋੜ੍ਹਾ ਬਹੁਤ ਕੰਮ ਕਰਿਆ ਕਰੋ ਨਾਲ ਥੋੜ੍ਹੇ ਬਹੁਤ ਪੈਸੇ ਦਿਆ ਕਰੋ ਨਾਲ ਥੋੜ੍ਹਾ ਬਹੁਤ ਜਿਹੜਾ ਉਹ ਸਾਰੀ ਚੀਜ਼ ਜਿਵੇਂ ਘਾਹ ਕੱਟਣਾ ਹੋਇਆ ਭਾਂਡੇ ਮਾਂਜਣੇ ਹੋਏ ਉਹ ਸਾਰੇ 'ਚ ਹੈਲਪ ਕਰੋ ਸੋ ਜਿਹੜੇ ਘਰ ਦੇ ਚੋਰਸ ਆ ਮੇਰਾ ਖਿਆਲ ਤਾਂ ਉਹ ਬਹੁਤ ਯੰਗ ਏਜ ਤੋਂ ਸ਼ੁਰੂ ਹੋ ਸਕਦੇ ਕਰਕੇ ਜਦੋਂ ਕੋਈ ਘਰ ਦੇ ਚੋਰਸ ਕਰਦੇ ਆ ਉਹ ਤੁਹਾਡੇ ਲਈ ਕੋਈ ਫੇਵਰ ਨਹੀਂ ਕਰਦੇ ਉਹ ਘਰ ਦੇ ਵਿੱਚ ਰਹਿੰਦੇ ਕਰਕੇ ਉਹਨਾਂ ਨੂੰ ਕਰਨੇ ਪੈਣੇ ਆ ਰਾਈਟ ਸੋ ਜੇ ਯੰਗ ਏਜ ਨੂੰ ਤੁਸੀਂ ਬੱਚੇ ਨੂੰ ਇਹ ਟੀਚ ਕਰਦੇ ਵੀ ਉੱਠ ਕੇ ਆਪਣਾ ਬੈੱਡ ਸਵਾਰਨਾ ਆ ਯੂ ਨੋ ਆਪਣਾ ਰੂਮ ਕਲੀਨ ਰੱਖਣਾ ਆ ਵੀ ਆਪਣੀਆਂ ਚੀਜ਼ਾਂ ਸਾਂਭ ਕੇ ਰੱਖਣੀਆਂ ਇਹ ਵੀ ਅਗੇਨ ਲਾਈਫ ਸਕਿੱਲਸ ਹੋ ਜਾਂਦੇ ਆ ਜਿਹੜੇ ਜੇ ਉਹਨਾਂ ਨੇ ਯੂ ਨੋ ਵੱਡੇ ਹੋ ਕੇ ਮੂਵ ਵੀ ਹੋਣਾ ਆ ਉਹਨਾਂ ਨੂੰ ਪਤਾ ਹੋਊਗਾ ਵੀ ਘਰ ਵਿੱਚ ਕਿੱਦਾਂ ਰਹਿਣਾ ਆ ਸੋ ਯੂ ਨੋ ਟੀਨੇਜਰਸ ਨੂੰ ਜਿੱਦਾਂ ਉਮਰ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਕੰਮ ਬੱਚਿਆਂ ਤੋਂ ਕਰਾ ਸਕਦੇ ਅਤੇ ਕਰਾਉਣਾ ਵੀ ਚਾਹੀਦਾ ਆ ਰਾਈਟ ਕਰਕੇ ਇੱਦਾਂ ਨਹੀਂ ਹੋਣਾ ਚਾਹੀਦਾ ਵੀ ਉਹ ਕੁਛ ਵੀ ਨਹੀਂ ਕੰਟਰੀਬਿਊਟ ਕਰਦੇ ਘਰ ਦੇ ਵਿੱਚ ਰਾਈਟ ਅਤੇ ਦੂਜੀ ਗੱਲ ਤੁਸੀਂ ਪੁੱਛੀ ਸੀ ਵੀ ਬੱਚੇ 'ਤੇ ਕੀ ਇਫੈਕਟ ਹੁੰਦਾ ਹੈ ਜੇ ਪੇਰੈਂਟਸ ਕਹਿ ਦੋਗੇ ਕਈ ਵਾਰੀ ਕੌਨਫਲਿਕਟ ਘਰ ਦੇ ਵਿੱਚ ਹੁੰਦਾ ਹੈ ਸੋ ਕਈ ਵਾਰੀ ਸੈਪਰੇਸ਼ਨ ਬੈਟਰ ਹੁੰਦਾ ਵੀ ਆਪਾਂ ਯੂ ਨੋ ਇਕੱਠੇ ਨਾ ਰਹੀਏ ਰਾਈਟ ਸਪੈਸ਼ਲੀ ਜੇ ਤੁਸੀਂ ਅਡਲਟਸ ਆ ਤੁਹਾਡੀ ਨਹੀਂ ਬਣਦੀ ਰੋਜ਼ ਲੜਾਈ ਝਗੜਾ ਕਰਨ ਨਾਲੋਂ ਮੇ ਬੀ ਥੋੜ੍ਹੀ ਜਿਹੀ ਸੈਪਰੇਸ਼ਨ ਵੀ ਠੀਕ ਹੁੰਦੀ ਆ ਮੇਰਾ ਨਹੀਂ ਖਿਆਲ ਵੀ ਕਿਸੇ ਬੱਚੇ ਨੇ ਇਹਨਾਂ ਗੱਲਾਂ ਤੋਂ ਯੂ ਨੋ ਅਫੈਂਡਿਡ ਹੋਣਾ ਆ ਕਰਕੇ ਮੋਸਟਲੀ ਯੰਗ ਲੋਕ ਆਪ ਵੀ ਚਾਹੁੰਦੇ ਆ ਵੀ ਥੋੜ੍ਹੀ ਜਿਹੀ ਫਰੀਡਮ ਹੋਵੇ ਥੋੜ੍ਹੀ ਜਿਹੀ ਆਪਾਂ ਟਰਾਈ ਕਰੀਏ ਤੁਸੀਂ ਮੈਂਸ਼ਨ ਕੀਤਾ ਸੀ ਵੀ ਸਾਰੀ ਰਾਤ ਗੇਮਾਂ ਖੇਲੀ ਜਾਓਗੇ ਜਾਂ ਪਾਰਟੀਆਂ ਕਰੀ ਜਾਓਗੇ ਥੋੜ੍ਹੇ ਟਾਈਮ ਲਈ ਹਾਂ ਕਰਕੇ ਦੇਖੂਗੇ ਪਰ ਫਿਰ ਰਿਐਲਿਟੀ ਵੀ ਆ ਜਾਊਗੀ ਵੀ ਜੇ ਮੈਂ ਆਪਣੀ ਮਨੀ ਯੂ ਨੋ ਬਾਹਰ ਖਾਣ ਤੇ ਲਾਈ ਗਿਆ ਮੈਂ ਰੈਂਟ ਕਿੱਦਾਂ ਦੇਣਾ ਆ ਮੈਂ ਆਪਣਾ ਫੋਨ ਦਾ ਬਿੱਲ ਕਿੱਦਾਂ ਦੇਣਾ ਆ ਦੀਸ ਆਰ ਲਾਈਫ ਲੈਸਨਸ ਵੈਰੀ ਰਾਈਟ ਅੱਛਾ ਇੱਕ ਨਾ ਹੋਰ ਗੱਲ ਜਿਹੜੀ ਹੈ ਇਹਦੇ ਤੋਂ ਸਾਹਮਣੇ ਆਉਂਦੀ ਹੈ
इंडिया दे विच एक सर्वे किया गया, बहुत सारे पेरेंट्स नू ए पुछया गया भी जदो तुसी ओल्ड एज दे विच होंगे उस वक्त तुसी तुहाडा पैसा कित्थों आऊगा, तुसी रोटी किवें खाओगे, तुहाडी संभाल कौन करेगा। और कश्मीर 89% जेडे पेरेंट्स ने जेडे ओ अपने बच्चियां ते सन्स ते डिपेंडेंट ने, 89% लाइक ओ माई गॉड, है ना। इन्ने ज़्यादा वो कहें जी साडा मुंडा सानू पैसे देगा, साडा मुंडा साडी टेक केयर करेगा, घर साडा जेड़ा हैगा ही है जद्दी ओदे विच ओह रहिंदा साडे नाल। जे एक बच्चे नू माँ बाप कह देंदे ने भी तू जा भाई, तू जाके रहना सिख, उस तो बाद ਜਿਹੜੇ ਉਹ 89% ਪੇਰੈਂਟਸ ਨੇ ਜਦੋਂ ਉਹਨਾਂ ਨੂੰ ਹੈਲਪ ਦੀ ਜ਼ਰੂਰਤ ਪੈਣੀ ਹੈ ਉਦੋਂ ਸਿਚੁਏਸ਼ਨ ਕਿਹੋ ਜਿਹੀ ਆਊਗੀ? ਫਿਰ ਉਹ ਹੈਲਪ ਮੰਗਣ ਦੇ ਕਾਬਲ ਰਹਿਣਗੇ ਕਿਉਂਕਿ ਉਹਨਾਂ ਨੇ ਆਪਣੇ ਬੱਚੇ ਨੂੰ ਆਪ ਘਰੋਂ ਜਾਣ ਨੂੰ ਕਿਹਾ। ਰਾਈਟ, ਸੋ ਤੁਸੀਂ ਇੰਡੀਆ ਦੀ ਸਰਵੇ ਬਾਰੇ ਗੱਲ ਕਰਦੇ ਆ ਜੀ, ਮੇਰੇ ਖਿਆਲ ਉੱਥੇ ਘੱਟ ਸਿਚੁਏਸ਼ਨਸ ਹੈਗੇ ਜਿਹੜੇ ਬੱਚੇ ਘਰੋਂ ਮੂਵ ਹੋ ਜਾਂਦੇ ਆ, ਮੇ ਬੀ ਹੋ ਵੀ ਸਕਦੇ ਆ, ਮੇ ਬੀ ਹੋਰ ਕੰਟਰੀ ਨੂੰ ਵੀ ਜਾ ਸਕਦੇ ਆ, ਪਰ ਮੁੜ ਕੇ ਫਿਰ ਗੱਲ ਰਿਲੇਸ਼ਨਸ਼ਿਪ 'ਤੇ ਆ ਗਏ। ਰਾਈਟ, ਵੀ ਜੇ ਆਪਾਂ ਪੇਰੈਂਟਸ ਦੇ ਨਾਲ ਰਿਲੇਸ਼ਨਸ਼ਿਪ ਬਣਿਆ ਆ ਅਤੇ ਆਪਣਾ ਸਿਚੁਏਸ਼ਨ ਹੈਗਾ ਆ ਜਿੱਥੇ ਆਪਾਂ ਫਾਈਨੈਂਸ਼ਲੀ ਕਿਸੇ ਨੂੰ ਸਪੋਰਟ ਕਰ ਸਕਦੇ, ਫਿਰ ਹਾਂ ਜ਼ਰੂਰ ਕਰਨਾ ਚਾਹੀਦਾ ਆ। ਪਰ ਜੇ ਬੱਚਾ ਮਸੀਂ ਆਪਣੇ ਆਪ ਨੂੰ ਸਾਂਭ ਸਕਦੇ, ਫਿਰ ਨਹੀਂ ਮੇਰੇ ਖਿਆਲ ਪੇਰੈਂਟਸ ਦੀ ਓਲਡ ਏਜ ਵਿੱਚ ਜਾ ਕੇ ਉਹਨਾਂ ਨੂੰ ਸਾਂਭ ਸਕਦੇ। ਰਾਈਟ, ਆਪਾਂ ਗੱਲ ਨਾਲੇ ਕਰੀ ਜਾਂਦੇ ਹਾਂ ਬੇ ਮੂਵ ਆਊਟ ਹੋਣ ਦੀ, ਪਰ ਜੇ ਕਿਸੇ ਦੀ ਬਣਦੀ ਆ, ਵਧੀਆ ਬਣਦੀ ਆ, ਰਿਸਪੈਕਟ ਹੈਗੀ ਆ, ਯੂ ਨੋ, ਪਹਿਲਾਂ ਪੇਰੈਂਟਸ ਨੇ ਬੱਚੇ ਨੂੰ ਸਾਂਭਿਆ, ਫਿਰ ਹੌਲੀ ਹੌਲੀ ਬੱਚੇ ਨੇ ਪੇਰੈਂਟਸ ਨੂੰ ਸਾਂਭ ਸਕਦੇ ਆ, ਪਹਿਲਾਂ ਤੋਂ ਇੱਦਾਂ ਹੀ ਚੱਲਦਾ ਆ। ਰਾਈਟ, ਸੋ ਸਾਰੇ ਨਹੀਂ ਕਹਿੰਦੇ ਵੀ ਮੂਵ ਆਊਟ ਹੋਣਾ ਚਾਹੀਦਾ, ਇਹ ਯੂ ਨੋ ਇੰਡੀਵਿਜੁਅਲ ਚੋਇਸਿਸ ਹੋਣੇ ਚਾਹੀਦੇ ਆ। ਰਾਈਟ, ਸੋ ਇੰਟਰਸਟਿੰਗ ਕਰਕੇ ਇਹ ਸਰਵੇ ਇੰਡੀਆ ਦੀ ਆ। ਮੈਂ ਸੋਚਦੀ ਹਾਂ ਵੀ ਇੱਥੇ ਦੀ ਸਰਵੇ ਕੀ ਕਹੂਗੀ, ਵੀ ਮੇਰੇ ਖਿਆਲ ਇੱਥੇ ਦੇ ਪੇਰੈਂਟਸ ਅੰਡਰਸਟੈਂਡ ਕਰਦੇ ਆ ਵੀ ਆਪਣੇ ਆਪ ਨੂੰ ਸਾਂਭਣਾ ਪੈਣਾ, ਪਰ ਇੱਥੇ ਆਪਣੇ ਕੋਲ ਹੋਰ ਵੀ ਸਹੂਲਤਾਂ ਹੈਗੀਆਂ ਆ। With so you know, that's right, you know, social assistance, you know, government aid, you know, pensions, right? So ਇਹ ਵੀ ਸਾਰਾ ਕੁਝ ਇੱਥੇ ਹੈਲਪ ਹੋ ਜਾਂਦਾ ਹੈ। ਬਿਲਕੁਲ ਸਹੀ ਹੈ, ਕਿਉਂਕਿ ਇੰਡੀਆ ਦੇ ਵਿੱਚ ਨਾ ਬਹੁਤ ਵੱਡੀ ਜਿਹੜੀ ਸਾਡਾ ਵਰਗ ਹੈ, ਜਾਂ ਤਾਂ ਉਹ ਖੇਤੀਬਾੜੀ ਤੇ ਨਿਰਭਰ ਕਰਦਾ ਹੈ, ਜਾਂ ਕੋਈ ਆਪਣੇ ਛੋਟੇ ਮੋਟੇ ਬਿਜ਼ਨਸ ਨੇ, ਹਾਂਜੀ, ਜਾਂ ਕੋਈ ਮਾੜੀ ਮੋਟੀ ਜੌਬ, ਪੈਨਸ਼ਨਸ ਬਹੁਤ ਜ਼ਿਆਦਾ ਨਹੀਂ ਹੈ। ਯੈਸ, ਯਾ, ਸੋ ਜਿੰਨੇ ਵੀ ਲੋਕ ਨੇ ਅਲਟੀਮੇਟਲੀ ਰਿਟਾਇਰਮੈਂਟ ਤੋਂ ਬਾਅਦ ਜਾਂ ਫਿਰ ਜਦੋਂ ਉਹਨਾਂ ਨੂੰ ਲੱਗਦਾ ਵੀ ਹੁਣ ਕੰਮ ਨਹੀਂ ਹੁੰਦਾ, ਉਹ ਬੱਚਿਆਂ ਤੇ ਡਿਪੈਂਡੈਂਟ ਹੋ ਜਾਂਦੇ। ਲੇਕਿਨ ਇੱਥੇ ਸਿਚੁਏਸ਼ਨ ਡਿਫਰੈਂਟ ਆ, ਯਾ, ਇੱਥੇ ਕਾਫੀ ਡਿਫਰੈਂਟ ਆ। ਇੱਥੇ ਕਈ ਵਾਰੀ ਬੱਚੇ ਪੇਰੈਂਟਸ ਦੀ ਪੈਨਸ਼ਨ ਤੇ ਡਿਪੈਂਡ ਕਰਦੇ ਆ, ਕਈ ਵਾਰੀ ਪੇਰੈਂਟਸ ਬੱਚਿਆਂ ਦੀ ਇਨਕਮ ਤੇ ਡਿਪੈਂਡ ਕਰਦੇ ਆ, ਸੋ ਸਾਰਿਆਂ ਦੇ ਸਿਚੁਏਸ਼ਨ ਸੇਮ ਨਹੀਂ ਹੁੰਦੇ। ਬਿਲਕੁਲ, ਪਰ ਇੱਥੇ ਥੋੜਾ ਜਿਹਾ ਜ਼ਿਆਦਾ ਯੂ ਨੋ ਮੌਕਾ ਹੈਗਾ ਜਿੱਥੇ ਸੀਨੀਅਰਸ ਇਕੱਲੇ ਵੀ ਰਹਿ ਸਕਦੇ ਆ, ਆਪਣੇ ਹੁਣ ਹਾਊਸਿੰਗ ਵੀ ਬਣੀ ਜਾਂਦੀ ਹੈ ਫੋਰ ਸੀਨੀਅਰਸ ਟੂ ਲਿਵ, ਰਾਈਟ, ਸੋ ਇੱਥੇ ਬਹੁਤ ਹੋਰ ਚਾਂਸਿਸ ਹੈਗੇ ਆ ਜਿੱਥੇ ਇੰਨੀ ਇੰਡੀਪੈਂਡੈਂਸ ਬੱਚਿਆਂ ਤੇ ਨਹੀਂ ਕਰਨੀ ਪੈਂਦੀ। ਬਿਲਕੁਲ। ਅੱਛਾ ਕਸ਼ਮੀਰ, ਹੁਣ ਨਾ ਇੱਕ ਹੋਰ ਖਾਸ ਕੁਐਸਚਨ ਜਿਹੜਾ ਹੈਗਾ ਉਹ ਸਾਹਮਣੇ ਆਉਂਦਾ। ਇੱਕ ਵਾਰੀ ਇੱਕ ਜਿਹੜੇ ਬੱਚੇ ਨੂੰ ਬਾਹਰ ਮੂਵ ਆਊਟ ਕਰਕੇ ਉਹ ਜਦੋਂ ਬੱਚਾ ਵਾਪਸ ਘਰੇ ਆਇਆ, ਹੈ ਨਾ, ਤਕਰੀਬਨ ਵੀਕ ਦੋ ਵੀਕ ਬਾਅਦ ਜਦੋਂ ਵਾਪਸ ਘਰੇ ਆਇਆ, ਉਹਦਾ ਜਿਹੜਾ ਰੂਮ ਸੀ ਉਹ ਵੀ ਟੋਟਲੀ ਚੇਂਜ ਸੀ, ਹੈ ਨਾ। ਉਹ ਇੱਕ ਬਲੌਗ ਜਿਹੜਾ ਸੀ ਮੈਂ ਪੜ੍ਹਿਆ, ਉਹਦੇ ਵਿੱਚ ਬਹੁਤ ਕਮੈਂਟਸ ਪੜ੍ਹੇ। ਉਹ ਠੀਕ ਹੈ, ਬੱਚਾ ਚਲਿਆ ਗਿਆ, ਬਿਲਕੁਲ ਮੰਨ ਲਿਆ, ਲੇਕਿਨ ਪੇਰੈਂਟਸ ਨੂੰ ਇੰਨੀ ਕਾਹਲੀ ਪਈ ਹੋਈ ਸੀ ਵੀ ਉਹਨਾਂ ਨੇ ਰੂਮ ਦਾ ਕਲਰ ਵੀ ਬਦਲਤਾ, ਰੂਮ ਦੀਆਂ ਚੀਜ਼ਾਂ ਵੀ ਬਦਲਤੀਆਂ। ਬੱਚੇ ਜਦੋਂ ਘਰੋਂ ਚਲੇ ਵੀ ਜਾਣ, ਬੇਸ਼ੱਕ ਉਦੋਂ ਨੈਸਟ ਐਮਪਟੀ ਵਾਲੀ ਫੀਲਿੰਗ ਆਉਂਦੀ ਹੈ ਕਿਉਂਕਿ ਸਾਰੀ ਉਮਰ ਤੁਸੀਂ ਉਹਨਾਂ ਦੇ ਨਾਲ ਰਹੇ ਹੋ, ਇੰਨਾ ਸੌਖਾ ਨਹੀਂ ਹੈ ਪੇਰੈਂਟਸ ਵਾਸਤੇ ਬੱਚਿਆਂ ਨੂੰ ਬਾਹਰ ਭੇਜਣਾ, ਸਿੰਪਲੀ, ਚਾਹੇ ਉਹ ਫਾਈਨੈਂਸ਼ੀਅਲ ਪ੍ਰੋਬਲਮ ਦੇ ਵਿੱਚ ਹੀ ਕਿਉਂ ਨਾ ਹੋਣ। ਲੇਕਿਨ ਜਦੋਂ ਬੱਚੇ ਘਰੋਂ ਬਾਹਰ ਚਲੇ ਜਾਣ, ਪੇਰੈਂਟਸ ਦਾ ਫਰਜ਼ ਕੀ ਬਣਦਾ ਹੈ ਕਿ ਉਹ ਕੀ ਕੁਛ ਦੇਖਣ ਉਹਨਾਂ ਵਾਸਤੇ ਜਾਂ ਕੀ ਕੁਛ ਕਰਨ ਘਰੇ ਵੀ ਅਤੇ ਬਾਹਰ ਵੀ? ਯਾ, ਸੋ ਤੁਸੀਂ ਕਹਿੰਦੇ ਵੀ ਉਹਨਾਂ ਨੇ ਛੇਤੀ ਜਾ ਕੇ ਰੂਮ ਚੇਂਜ ਕਰ ਲਿਆ, ਮੇ ਬੀ ਟਰਨ ਇਟ ਇਨਟੂ ਐਨ ਆਫਿਸ ਔਰ ਰਾਈਟ ਯੂ ਨੋ ਅ ਰੂਮ ਟੂ ਡੂ ਹੌਬੀਜ਼। ਯਾ, ਅਗੇਨ ਮੇਰੇ ਖਿਆਲ ਬਹੁਤ ਇੰਡੀਵਿਜੁਅਲ ਸਿਚੁਏਸ਼ਨਸ ਹੈਗੇ ਆ, ਕਰਕੇ ਉਹ ਸੋਚਦੇ ਹੋ ਕਿ ਜਦ ਉਹਨਾਂ ਨੇ ਹੁਣ ਆਪਣੀ ਲਾਈਫ ਬਾਹਰ ਸ਼ੁਰੂ ਕਰ ਦਿੱਤੀ ਆ, ਬਹੁਤ ਘੱਟ ਚਾਂਸਿਸ ਆ ਵੀ ਉਹਨਾਂ ਨੇ ਬੈਕ ਇੱਥੇ ਮੂਵ ਹੋਣਾ। ਪਰ ਆਪਾਂ ਇਹ ਵੀ ਦੇਖਦੇ ਹਾਂ ਵੀ ਕਈ ਵਾਰੀ ਬੱਚੇ ਮੂਵ ਹੋ ਕੇ
ਬਾਹਰ ਰਹਿ ਕੇ ਵਿਆਹ ਕਰਕੇ ਬੱਚੇ ਵੀ ਹੋ ਜਾਂਦੇ ਆ, ਕਈ ਵਾਰੀ ਜੇ ਡਿਵੋਰਸ ਹੋ ਜਾਵੇ ਫਿਰ ਵੀ ਬੱਚੇ ਬੈਕ ਆ ਜਾਂਦੇ ਆ। ਸੋ ਸਾਰਿਆਂ ਦੀ ਸਿਚੁਏਸ਼ਨ ਅਗੇਨ, ਮੈਨੂੰ ਲੱਗਦਾ ਮੈਂ ਆਪਣੇ ਆਪ ਨੂੰ ਰਿਪੀਟ ਕਰੀ ਜਾਂਦੀ ਹਾਂ, ਪਰ ਮੇ ਬੀ ਉਹ ਪੇਰੈਂਟਸ ਸੋਚਦੇ ਹੋ ਕਿ ਬੇ ਓਕੇ ਆਪਣਾ ਕੰਮ ਫਿਨਿਸ਼ ਹੋ ਗਿਆ, ਆਪਾਂ ਇਸ ਰੂਮ ਲਈ ਹੋਰ ਕੋਈ ਯੂਸੇਜ ਯੂਜ਼ ਕਰ ਸਕਦੇ ਹਾਂ, ਜੇ ਆਪਾਂ ਸੇਮ ਉਹਦੇ ਲਈ ਬੈਡਰੂਮ ਰੱਖਿਆ। ਟੂ ਅਰਲੀ ਨਹੀਂ, ਲਾਈਕ ਕਿੰਨਾ ਕੁ ਟੂ ਅਰਲੀ ਹੈ, ਲਾਈਕ ਬੱਚਾ ਵਿਚਾਰਾ ਪਹਿਲੀ ਵਾਰੀ ਵਾਪਸ ਆਇਆ ਤਾਂ ਉਹਦਾ ਰੂਮ ਉੱਥੇ ਹੈ ਹੀ ਨਹੀਂ, ਇਹ ਤਾਂ ਗਲਤ ਨਹੀਂ ਲੱਗ ਗਿਆ ਕੁਛ ਨਾ ਕੁਛ। ਇੱਕ ਬੱਚੀ ਨੇ ਇਹ ਬਲੌਗ ਲਿਖਿਆ ਹੋਇਆ ਸੀ, ਉਹਦੇ ਪਿੱਛੇ ਮੇਰੇ ਖਿਆਲ ਨਾਲ ਕੋਈ 100 ਦੇ ਹਿਸਾਬ ਨਾਲ ਕਮੈਂਟ ਸੀ, ਬਟ ਕਿਸੇ ਨੇ ਵੀ ਗੁੱਡ ਫੀਲ ਨਹੀਂ ਕੀਤਾ ਇਸ ਦੇ ਬਾਰੇ। ਸੋ ਮੇਰੇ ਖਿਆਲ ਉਹ ਪੇਰੈਂਟਸ ਦੱਸ ਵੀ ਸਕਦੇ ਸੀ ਵੀ ਤੇਰੀ ਗਈ ਤੋਂ ਬਾਅਦ ਅਸੀਂ ਇੱਦਾਂ ਕਰਨਾ ਹੀ ਇੱਦਾਂ ਕਰਨੀ। ਸੋ ਮੇ ਬੀ ਉਹਨੂੰ ਸ਼ੌਕ ਲੱਗਿਆ ਹੋਊਗਾ, ਉਹਨੂੰ ਨਾ ਪਤਾ ਹੋਊਗਾ, ਨਾ ਪਤਾ ਹੋਏ, ਇੱਦਾਂ ਵੀ ਹੋ ਸਕਦੀ ਹੈ। ਪਰ ਆਲਸੋ ਹੋ ਸਕਦੀ ਹੈ ਵੀ ਉਹ ਆਪਣੀ ਨਵੀਂ ਸਟੈਪ ਲਈ ਹੈ ਲਾਈਫ ਵਿੱਚ। ਸੋ ਜਦੋਂ ਬੱਚਾ ਘਰ ਆਉਂਦਾ ਹੈ ਉਹ ਚਾਹੁੰਦੇ ਵੀ ਦਿਸ ਇਜ਼ ਮਾਈ ਹੋਮ, ਦਿਸ ਇਜ਼ ਮਾਈ ਸੇਫ ਪਲੇਸ, ਅਤੇ ਬੈਡਰੂਮ ਤੇ ਨਾਲੋਂ ਹੋਰ ਕੋਈ ਸੇਫ ਪਲੇਸ ਹੁੰਦੀ ਨਹੀਂ, ਰਾਈਟ? ਸੋ ਮੇ ਬੀ ਦੈਟ ਉਹਨੂੰ ਇਹ ਲੱਗਦਾ ਹੋਊਗਾ ਵੀ ਜੇ ਮੇਰੇ ਇੱਥੇ ਬੈਡਰੂਮ ਹੈ ਨੀਗਾ, ਮੈਂ ਇੱਥੇ ਰਾਤ ਨਹੀਂ ਰਹਿ ਸਕਦੀ, ਤਾਂ ਫਿਰ ਯੂ ਨੋ ਫਿਰ ਮੈਂ ਪਰਮਾਨੈਂਟਲੀ, ਸੱਚੀ ਮੈਂ ਪਰਮਾਨੈਂਟਲੀ ਮੂਵ ਹੋ ਗਈ ਹਾਂ। ਮੇ ਬੀ ਉਹਦੇ ਮਾਇੰਡ ਨੂੰ ਹੋਊਗਾ ਵੀ ਯਾ ਵੀ ਮਮ ਐਂਡ ਡੈਡ ਥੋੜ੍ਹੇ ਜਿਹੇ ਮੂਵ ਔਨ ਹੋ ਗਏ ਆ, ਵੀ ਮੈਨੂੰ ਵੀ ਹੋਣਾ ਪੈਣਾ ਆ, ਰਾਈਟ? ਅੱਛਾ, ਫਿਰ ਇਹ ਅਫੈਕਟ ਜ਼ਿਆਦਾ ਇਹ ਦੋਨੋਂ ਲਾਈਕ ਮਾਂ ਬਾਪ ਨੂੰ ਅਤੇ ਬੱਚੇ ਨੂੰ ਦੂਰ ਕਰਨ ਦੀ ਗੱਲ ਹੈਗੀ? ਨੋ, ਦੂਰ ਕਰਨ ਵਾਲੀ ਗੱਲ ਵੀ ਨਹੀਂ ਹੈਗੀ, ਇਕੱਠੇ ਹੋਣ ਦੀ ਵੀ ਨਹੀਂ ਗੱਲ ਹੈਗੀ। ਇਟਸ ਇੰਡੀਵਿਜੁਅਲ, ਬਈ ਆਪਣੇ ਰਿਲੇਸ਼ਨਸ਼ਿਪ ਤੇ ਡਿਪੈਂਡ ਕਰਦਾ ਹੈ, ਰਾਈਟ? ਮੇ ਬੀ ਉਹਨਾਂ ਨੇ ਜੇ ਬੱਚੀ ਨੂੰ ਪਹਿਲਾਂ ਦੱਸਿਆ ਹੁੰਦਾ ਵੀ ਅਸੀਂ ਬਹੁਤ ਐਕਸਾਈਟਿਡ ਹਾਂ, ਤੁਸੀਂ ਆਪਣੀ ਨਵੀਂ ਲਾਈਫ ਸ਼ੁਰੂ ਕਰ ਲੈਣੀ ਆ। ਕਈ ਵਾਰੀ ਯੂ ਨੋ ਸਿਚੁਏਸ਼ਨ ਇੱਦਾਂ ਵੀ ਹੁੰਦੇ ਵੀ ਪੇਰੈਂਟਸ ਅਫੋਰਡ ਵੀ ਕਰ ਸਕਦੇ ਵੀ ਫਸਟ ਕਾਂਡੋ ਜਾਂ ਫਸਟ ਟਾਊਨ ਹਾਊਸ ਬੱਚੇ ਦੀ ਹੈਲਪ ਕਰਕੇ ਲਿਆ, ਦੈਟਸ ਵੈਰੀ ਐਕਸਾਈਟਿੰਗ। ਸੋ ਇਹਦਾ ਮਤਲਬ ਉਹਨਾਂ ਦਾ ਯੂ ਨੋ ਨਵਾਂ ਲਾਈਫ ਸਟਾਈਲ ਸ਼ੁਰੂ ਹੋ ਗਿਆ ਆ। ਜੇ ਫਿਰ ਉਹਨਾਂ ਨੇ ਆਪਣਾ ਰੂਮ ਉਹਦੇ ਰੂਮ ਪੁਰਾਣਾ ਚੇਂਜ ਵੀ ਕਰ ਲਿਆ, ਪਰਸਨਲੀ ਮੈਨੂੰ ਨਹੀਂ ਲੱਗਦਾ ਵੀ ਬਹੁਤੇ ਬਿਗ ਡੀਲ ਆ, ਕਰਕੇ ਯੂ ਨੋ ਉਹ ਯੰਗ ਅਡਲਟ ਆ, ਉਹਨੂੰ ਅੰਡਰਸਟੈਂਡ ਹੋਣਾ ਚਾਹੀਦਾ ਵੀ ਹੁਣ ਮੈਂ ਜਿੱਥੇ ਰਹਿੰਦੀ ਹਾਂ ਉਹ ਮੈਂ ਆਪਣਾ ਬਣਾਉਣਾ ਆ, ਯੂ ਨੋ ਜਿੱਦਾਂ ਮਰਜ਼ੀ ਮੈਂ ਡੈਕੋਰੇਟ ਕਰ ਸਕਦੀ ਹਾਂ, ਜਿਹੜਾ ਰੂਮ ਮੈਂ ਜਿੱਦਾਂ ਮਰਜ਼ੀ ਬਣਾ ਸਕਦੀ ਹਾਂ, ਇਹ ਪੇਰੈਂਟਸ ਦਾ ਘਰ ਹੈ, ਉਹ ਵੀ ਜਿੱਦਾਂ ਮਰਜ਼ੀ ਕਰ ਸਕਦੇ ਆ। ਬਿਲਕੁਲ ਠੀਕ ਹੈ, ਬਟ ਅਦਰਵਾਈਜ਼ ਪੇਰੈਂਟਸ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਜਿਹੜੇ ਅੱਜ ਕੱਲ੍ਹ ਪੇਰੈਂਟਸ ਕਹਿ ਰਹੇ ਨੇ, ਮੈਂ ਉਹਨਾਂ ਨੂੰ ਆਈ ਨਹੀਂ ਕਹਿੰਦੀ ਵੀ ਉਹ ਗਲਤ ਕਰ ਰਹੇ ਨੇ, ਉਹ ਆਪਣੇ ਬੱਚਿਆਂ ਨੂੰ ਪੈਰਾਂ ਤੇ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੋਈ ਵੀ ਪੇਰੈਂਟਸ ਆਪਣੇ ਬੱਚੇ ਵਾਸਤੇ ਗਲਤ ਨਹੀਂ ਸੋਚ ਸਕਦਾ, ਦੁਨੀਆ ਦਾ ਕੋਈ ਪੇਰੈਂਟਸ, ਉਹ ਆਪਣੇ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਜਿਹੜੇ ਆਪਦੇ ਪੈਰਾਂ ਤੇ ਖੜੇ ਹੋਣ। ਉਹਨਾਂ ਨੇ ਬੇਸ਼ੱਕ ਗੱਲਾਂ ਬਾਤਾਂ ਜਿਹੜੀਆਂ ਨੇ ਸ਼ੁਰੂ ਕੀਤੀਆਂ ਨੇ ਕਿ ਹੁਣ ਤੁਸੀਂ ਘਰੋਂ ਜਾਓ, ਪਰ ਫਿਰ ਵੀ ਬੱਚੇ ਨੂੰ ਮਾੜਾ ਫੀਲ ਨਾ ਹੋਵੇ ਤੇ ਪੇਰੈਂਟਸ ਵੀ ਅੰਦਰੋਂ ਬ੍ਰੇਕ ਨਾ ਹੋਣ। ਕੀ ਐਜ਼ ਆ ਲਾਈਕ ਕਾਉਂਸਲਰ ਤੁਸੀਂ ਸਾਨੂੰ ਕੋਈ ਟਿਪਸ ਦੇ ਸਕਦੇ ਆ ਕਿ ਪੇਰੈਂਟਸ ਜਿਹੜੇ ਆ ਉਹ ਕਿਸ ਤਰ੍ਹਾਂ ਰਿਐਕਟ ਕਰਨ ਤੇ ਬੱਚੇ ਜਿਹੜੇ ਨੇ ਉਹ ਕਿਸ ਤਰ੍ਹਾਂ ਰਿਐਕਟ ਕਰਨ? ਸੋ ਮੇਰੇ ਖਿਆਲ ਇਹ ਕਨਵਰਸੇਸ਼ਨਸ ਯੰਗ ਏਜ ਤੋਂ ਸ਼ੁਰੂ ਹੋਣੇ ਚਾਹੀਦੇ ਆ। ਆਪਾਂ ਬੱਚੇ ਨੂੰ ਪੁੱਛੀਏ ਵੀ ਉਹਨਾਂ ਦੇ ਫਿਊਚਰ ਪਲਾਨਸ ਕੀ ਆ, ਕੀ ਕਰਨਾ ਚਾਹੁੰਦੇ ਆ, ਮੇ ਬੀ ਉਹ ਪੜ੍ਹਾਈ ਹੋਰ ਕਿਸੇ ਟਾਊਨ ਵਿੱਚ ਜਾਂ ਹੋਰ ਕਿਸੇ ਕੰਟਰੀ ਵਿੱਚ ਕਰਨਾ ਚਾਹੁੰਦੇ ਆ। ਸੋ ਇਹ ਨਾਲ ਦੀ ਨਾਲ ਜੇ ਕਨਵਰਸੇਸ਼ਨਸ ਹੁੰਦੇ ਰਹਿਣ ਤਾਂ ਫਿਰ ਕੋਈ ਸ਼ੌਕਿੰਗ ਗੱਲ ਨਹੀਂ ਹੁੰਦੀ, ਰਾਈਟ? ਸਪੈਸ਼ਲੀ ਤੁਸੀਂ ਫਿਰ ਰਿਲੇਸ਼ਨਸ਼ਿਪ ਬਣਾਇਆ ਹੁੰਦਾ ਬੱਚਿਆਂ ਦੇ ਨਾਲ। ਨਾਲੇ ਜੇ ਆਪਾਂ ਕਹਿੰਦੇ ਹਾਂ ਵੀ ਯੂ ਨੋ ਐਟ 18 ਤੁਹਾਨੂੰ ਉਸੇ ਵੇਲੇ ਮੂਵ ਹੋਣਾ ਪੈਣਾ, ਥੋੜ੍ਹੀ ਜਿਹੀ ਨੋਟਿਸ ਵੀ ਦੇਣੀ ਚਾਹੀਦੀ ਆ, ਰਾਈਟ? ਬੱਚੇ ਨੂੰ ਦੱਸਣਾ ਵੀ ਚਾਹੀਦਾ ਹੈ ਵੀ ਅਸੀਂ ਇੱਥੇ ਤਾਈਂ ਤੁਹਾਨੂੰ ਸਾਂਭ ਸਕਦੇ ਹਾਂ। ਇਹ ਤੋਂ ਬਾਅਦ ਟੂ ਯੰਗ, ਇਟ ਡਿਪੈਂਡਸ ਔਨ ਦ ਮੈਚਿਓਰਿਟੀ ਆਫ ਦ ਚਾਈਲਡ। ਕਈ 18 ਈਅਰ ਓਲਡਸ ਕਾਫੀ ਮੈਚਿਓਰ ਹੋ ਸਕਦੇ ਆ ਤੇ ਤੁਸੀਂ ਰਾਈਟ ਹੀ ਆ ਵੀ ਕਈ ਵਾਰ ਤੇ ਇਮੈਚਿਓਰ ਵੀ ਹੋ ਸਕਦੇ ਆ। ਸੋ ਇਹ ਵੀ ਦੇਖਣਾ ਪੈਣਾ ਵੀ ਇਹਨਾਂ ਨੂੰ ਬਾਹਰ ਭੇਜ ਕੇ ਸਰਵਾਈਵ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਦੂਜੀ ਗੱਲ ਆ, ਜੇ ਆਪਾਂ ਨੂੰ ਆਪਾਂ ਬੱਚਿਆਂ ਦੇ ਨਾਲ ਬਣਾ ਕੇ ਰੱਖਣੀ ਚਾਹੀਦੀ ਆ, ਪੇਰੈਂਟਸ ਨੂੰ ਹਮੇਸ਼ਾ ਇਹ ਮੈਸੇਜ ਦੇਣਾ ਚਾਹੀਦਾ ਵੀ ਆਰ ਡੋਰ ਇਜ਼ ਆਲਵੇਜ਼ ਓਪਨ, ਰਾਈਟ? ਵੀ ਅਸੀਂ ਹਮੇਸ਼ਾ ਤੁਹਾਡੇ ਲਈ ਇੱਥੇ ਹੈਗੇ ਹਾਂ, ਵੀ ਤੁਸੀਂ ਇੱਦਾਂ ਨਾ ਕਿਹੋ ਵੀ ਜੇ ਤੁਸੀਂ ਯੂ ਨੋ ਟਾਊਨ ਹਾਊਸ ਲੈ ਲਿਆ, ਕਾਂਡੋ ਲੈ ਲਿਆ, ਇਕੱਲੇ ਰਹਿਣ ਲੱਗ ਪਏ ਆ, ਵੀ ਤੁਹਾਨੂੰ ਦੂਰ ਰਹਿਣਾ ਪੈਣਾ, ਆਰ ਡੋਰ ਇਜ਼ ਆਲਵੇਜ਼ ਓਪਨ। ਪਰ ਮੁੜ ਕੇ ਇਹ ਰਿਲੇਸ਼ਨਸ਼ਿਪ ਤੇ ਅਟੈਚਮੈਂਟ ਤੇ ਆ ਜਾਂਦੀ ਵੀ ਪਹਿਲਾਂ ਤਾਂ ਉਹ ਬੱਚਿਆਂ ਦੇ ਨਾਲ ਉਹਨਾਂ ਨੇ ਕਿੱਦਾਂ ਦੀ ਰਿਲੇਸ਼ਨਸ਼ਿਪ ਬਣਾਈ ਹੋਵੇ। ਦੂਜੀ ਗੱਲ ਆ, ਯੂ ਨੋ ਥੋੜ੍ਹੀ ਜਿਹੀ ਐਕਸਾਈਟਿੰਗ ਵੀ ਲੱਗਦੀ ਆ ਪੇਰੈਂਟਸ ਲਈ ਵੀ ਬੱਚੇ ਮੂਵ ਹੋ ਗਏ ਆ, ਪਰ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਹਾਰਡ ਹੁੰਦਾ ਆ। ਜੇ ਤੁਸੀਂ ਵਰਡ ਮੈਂਸ਼ਨ ਕੀਤਾ ਐਮਟੀਨੈਸ ਸਿੰਡਰੋਮ, ਹੈ ਨਾ, ਕਰਕੇ ਉਹਨਾਂ ਦੀ ਸਾਰੀ ਜ਼ਿੰਮੇਵਾਰੀਆਂ ਹੁਣ ਫਿਨਿਸ਼ ਹੋ ਗਈਆਂ। ਕਈ ਵਾਰੀ ਹੋ ਜਾਂਦਾ ਆ ਵੀ ਮੂਵ ਆਊਟ ਹੋ ਗਏ ਬੱਚੇ, ਕਈ ਵਾਰੀ ਹੋ ਗਏ ਵੀ ਸਾਰੇ ਬੱਚਿਆਂ ਦਾ ਵਿਆਹ ਕਰ ਲਿਆ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਫੀਲਿੰਗਸ ਹੁੰਦੇ ਆ, ਕਰਕੇ ਕਈ ਬੱਚੇ ਵੀ ਹੈਗੇ ਆ ਜਿਹੜੇ ਵਿਆਹ ਕਰਕੇ ਨਹੀਂ ਪੇਰੈਂਟਸ ਦੇ ਨਾਲ ਰਹਿਣਾ ਚਾਹੁੰਦੇ, ਰਾਈਟ? ਐਂਡ ਦੈਟਸ ਫਾਈਨ ਟੂ, ਵੀ ਹੈਵ ਟੂ ਰਿਸਪੈਕਟ ਦੈਟ, ਰਾਈਟ? ਸਪੈਸ਼ਲੀ ਜਿੱਦਾਂ ਤੁਸੀਂ ਕਹਿੰਦੇ ਸੀ ਵੀ ਇੰਡੀਅਨ ਪੇਰੈਂਟਸ ਨੂੰ ਲੱਗਦਾ ਵੀ ਮੈਂ ਤਾਂ ਆਪਣੇ ਮੁੰਡੇ ਦੇ ਨਾਲ ਰਹੂੰਗਾ, ਜੇ ਮੁੰਡਾ ਕਹਿ ਦੇਵੇ ਸੋਰੀ ਮਮ ਐਂਡ ਡੈਡ ਮੈਂ ਤਾਂ ਤੁਹਾਡੇ ਨਾਲ ਨਹੀਂ ਰਹਿਣਾ, ਦੈਟਸ ਓਕੇ ਟੂ,
ਰਾਈਟ ਸੋ ਆਪਾਂ ਨੂੰ ਸਾਰੀਆਂ ਗੱਲਾਂ ਇਦਾਂ ਐਕਸੈਪਟ ਕਰਨੀਆਂ ਪੈਂਦੀਆਂ ਓਕੇ ਯਾ ਸੋ ਇਹ ਦੋਨੋਂ ਪਾਸੇ ਜੇ ਧਿਆਨ ਰੱਖਿਆ ਜਾਵੇ ਤਾਂ ਰਿਲੇਸ਼ਨਸ਼ਿਪ ਜਿਹੜਾ ਲੌਂਗ ਟਰਮ ਤੱਕ ਫਿਰ ਵੀ ਚਲਾਇਆ ਜਾ ਸਕਦਾ ਹਾਂਜੀ ਬਹੁਤ ਵਧੀਆ ਚਲਾ ਸਕਦਾ ਆ ਪਰ ਜਿਹੜੇ ਆਪਣੀ ਰਿਲੇਸ਼ਨਸ਼ਿਪ ਸੀ ਵੀ ਆ ਆਪਾਂ ਅੱਗੇ ਵੀ ਗੱਲ ਕਰ ਹਟੇ ਆ ਇਹ ਟੀਨੇਜ ਜਾ ਕੇ ਨਹੀਂ ਸ਼ੁਰੂ ਹੁੰਦੇ ਇਹ ਯੰਗ ਅਡਲਟ ਤੇ ਜਾ ਕੇ ਨਹੀਂ ਸ਼ੁਰੂ ਇਹ ਤਾਂ ਬਹੁਤ ਹੀ ਅਰਲੀ ਏਜ ਨੂੰ ਆਪਾਂ ਨੂੰ ਅਟੈਚਮੈਂਟ ਬਣਾਉਣੀ ਪੈਣੀ ਆ ਬੱਚੇ ਦੇ ਨਾਲ ਰਿਲੇਸ਼ਨਸ਼ਿਪ ਬਣਾਉਣਾ ਪੈਣਾ ਉਹਨਾਂ ਦੇ ਇੰਟਰਸਟ ਉਹਨਾਂ ਦੇ ਗੋਲਸ ਉਹਨਾਂ ਦੇ ਲਾਈਫ ਬਾਰੇ ਪਤਾ ਕਰਨਾ ਪੈਣਾ ਉਹਨਾਂ ਦੇ ਨਾਲ ਆਪਾਂ ਨੂੰ ਗਰੋ ਹੋਣਾ ਪੈਣਾ ਚੇਂਜ ਹੋਣਾ ਪੈਣਾ ਲਿਸਨ ਕਰਨਾ ਪੈਣਾ ਫਿਰ ਜਿਹੜੇ ਇਹ ਟ੍ਰਾਂਜੀਸ਼ਨਸ ਲਾਈਫ ਦੇ ਡਿਫਰੈਂਟ ਸਟੇਜਸ ਆਉਗੇ ਫਿਰ ਵਧੀਆ ਚੱਲੂਗੇ ਸਮਾਂ ਹੋਰ ਕਸ਼ਮੀਰ ਇਜਾਜ਼ਤ ਨਹੀਂ ਦੇ ਰਿਹਾ ਹੈਗਾ ਸਮਾਂ ਬਹੁਤ ਥੋੜ੍ਹਾ ਰਹਿ ਗਿਆ ਲੇਕਿਨ ਮੇਰੇ ਨਾਲ ਹਲੇ ਵੀ ਮਾਇੰਡ 'ਚ ਇੱਕ ਕੁਐਸਚਨ ਚੱਲ ਰਿਹਾ ਕਿ ਆਪਣੀ ਸੰਸਕ੍ਰਿਤੀ ਇੰਡੀਆ ਦੀ ਬਹੁਤ ਵਧੀਆ ਸੀ ਜੁਆਇੰਟ ਫੈਮਿਲੀ ਵਾਲੀ ਅਸੀਂ ਸਾਰੀ ਉਮਰ ਤੋਂ ਇਸ ਤਰ੍ਹਾਂ ਰਹਿੰਦੇ ਆ ਰਹੇ ਹਾਂ ਅਸੀਂ ਹੁਣ ਇੱਧਰਲੀ ਥੋੜ੍ਹੀ ਜਿਹੀ ਹਵਾ ਪੇਰੈਂਟਸ ਨੂੰ ਜ਼ਿਆਦਾ ਨਹੀਂ ਲੱਗੀ ਲੱਗਦੀ ਵੀ ਜਿਹੜੇ ਕਹਿੰਦੇ ਨੇ ਵੀ ਬੱਚਿਆਂ ਨੂੰ ਘਰੋਂ ਭੇਜ ਦਿਓ ਸਾਨੂੰ ਐਜ਼ ਅ ਇੰਡੀਅਨ ਜ਼ਿਆਦਾ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਅਮੈਰੀਕਨ ਕੈਨੇਡੀਅਨ ਜਿਹੜੀਆਂ ਹੋਰ ਚੀਜ਼ਾਂ ਇਹੋ ਜਿਹੀਆਂ ਅਡੋਪਟ ਕਰ ਰਹੇ ਹਾਂ ਜਦਕਿ ਸਾਡਾ ਆਪਣਾ ਕਲਚਰ ਬਹੁਤ ਵਧੀਆ ਸੋ ਅਗੇਨ ਮੈਂ ਕਹੂੰਗੀ ਬੇ ਹਰੇਕ ਫੈਮਿਲੀ ਇੰਡੀਵਿਜੁਅਲ ਆ ਜਦੋਂ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਤੋਂ ਆਪਾਂ ਇਕੱਠੇ ਰਹਿੰਦੇ ਹਾਂ ਤੁਸੀਂ ਕਹਿੰਦੇ ਉਮਰਾਂ ਤੋਂ ਸਾਰੀ ਉਮਰਾਂ ਤੋਂ ਪਰ ਅੰਮ੍ਰਿਤ ਆਪਾਂ ਨੂੰ 100% ਪਤਾ ਵੀ ਸਾਰੇ ਜਣੇ ਖੁਸ਼ ਸੀਗੇ ਇਕੱਠੇ ਰਹਿ ਕੇ ਤੁਸੀਂ ਤਾਂ ਕਹਿੰਦੇ ਹੋ ਵੀ ਤੁਹਾਡੀ ਸਿਚੁਏਸ਼ਨ ਠੀਕ ਸੀ ਰਾਈਟ ਪਰ ਕਈ ਵਾਰੀ ਯੂ ਨੋ ਲੋਡ ਕਰਕੇ ਵੀ ਇਕੱਠੇ ਰਹਿਣਾ ਪੈਂਦਾ ਆ ਇੱਥੇ ਹੁਣ ਥੋੜ੍ਹੀ ਜਿਹੀ ਘੱਟ ਲੋਡ ਆ ਇੱਥੇ ਥੋੜ੍ਹੀ ਜਿਹੀ ਇੰਡੀਪੈਂਡੈਂਸ ਹੈਗੀ ਆ ਜਿੱਥੇ ਅਗਲਾ ਆਪਣੀ ਲਾਈਫ ਆਪ ਬਣਾ ਸਕਦੇ ਆ ਸੋ ਅਗੇਨ ਇਟ ਕਮਸ ਬੈਕ ਟੂ ਦ ਫੈਮਿਲੀ ਇਟ ਕਮਸ ਬੈਕ ਟੂ ਦ ਰਿਲੇਸ਼ਨਸ਼ਿਪ ਜੇ ਤੁਸੀਂ ਸਾਰੇ ਇਕੱਠੇ ਰਹਿ ਕੇ ਵਧੀਆ ਯੂ ਨੋ ਕਮਿਊਨੀਕੇਟ ਕਰ ਸਕਦੇ ਆ ਰਿਸਪੈਕਟ ਕਰ ਸਕਦੇ ਆ ਕੋਈ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ ਇੱਦਾਂ ਨਾ ਰਹੋ ਸ਼ਾਬਾਸ਼ ਰਵੋ ਇੱਦਾਂ ਦੈਟਸ ਗੁੱਡ ਪਰ ਜੇ ਰੋਜ਼ ਲੜਾਈ ਝਗੜਾ ਹੁੰਦਾ ਆ ਯੂ ਨੋ ਕਿਸੇ ਦੀ ਨਹੀਂ ਬਣਦੀ ਦੈਨ ਥੋੜ੍ਹੀ ਜਿਹੀ ਸਪੇਸ ਕਰਨੀ ਚਾਹੀਦੀ ਹੈ ਇਟਸ ਓਕੇ ਟੂ ਮੂਵ ਆਊਟ ਐਂਡ ਸਟਾਰਟ ਔਨ ਯੋਰ ਓਨ ਪਰਫੈਕਟ ਵੈਲ ਥੈਂਕ ਯੂ ਸੋ ਮੱਚ ਫੋਰ ਯੋਰ ਟਾਈਮ ਥੈਂਕ ਯੂ ਅਮ੍ਰਿਤ ਦੋਸਤੋ ਬਹੁਤ ਹੀ ਡਿਫਰੈਂਟ ਟੋਪਿਕ ਸੀ ਅਸੀਂ ਲੋਕ ਸਦੀਆਂ ਤੋਂ ਮੇਰੇ ਖਿਆਲ ਜਦੋਂ ਤੋਂ ਅਸੀਂ ਹਿਸਟਰੀ ਵਗੈਰਾ ਵੀ ਪੜ੍ਹਨ ਲੱਗੇ ਹਾਂ ਅਸੀਂ ਇੱਕ ਕਬੀਲੇ ਦੇ ਤੌਰ 'ਤੇ ਇੱਕ ਵੱਡੀ ਫੈਮਿਲੀ ਦੇ ਤੌਰ 'ਤੇ ਇੱਕ ਵੱਡੇ ਜੁਆਇੰਟ ਫੈਮਿਲੀ ਦੇ ਤੌਰ 'ਤੇ ਰਹਿੰਦੇ ਹਾਂ ਇੰਨੀ ਇੰਡੀਵਿਜੁਅਲਿਜ਼ਮ ਕਿ ਆਪਣੇ ਬੱਚਿਆਂ ਨੂੰ ਕਹਿਣਾ ਕਿ ਹੁਣ ਤੁਸੀਂ ਚਲੇ ਜਾਓ ਜਾਂ ਮਾਂ ਬਾਪ ਦਾ ਇਕੱਲੇ ਰਹਿਣਾ ਕੁਝ ਵੱਖਰਾ ਲੱਗਿਆ ਸੋ ਦਿਲ ਕੀਤਾ ਕਿ ਕਿਸੇ ਜਿਹੜੇ ਕੋਈ ਖਾਸ ਪ੍ਰੋਫੈਸ਼ਨਲਸ ਨੇ ਉਹਨਾਂ ਨਾਲ ਗੱਲਾਂ ਬਾਤਾਂ ਜਿਹੜੀਆਂ ਉਹ ਕੀਤੀਆਂ ਜਾਣ ਵੈਸੇ ਗੱਲ ਇਹਨਾਂ ਨੇ ਬਿਲਕੁਲ ਠੀਕ ਦੱਸੀ ਕਿ ਜੇ ਅਸੀਂ ਬੱਚਿਆਂ ਨੂੰ ਚਾਹੁੰਦੇ ਹਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਅਤੇ ਉਹ ਥੋੜ੍ਹੀ ਦੇਰ ਇਕੱਲੇ ਰਹਿਣ ਤਾਂ ਉਹ ਗੱਲਾਂ ਬਾਤਾਂ ਅੱਜ ਨਹੀਂ ਬੜੀ ਦੇਰ ਪਹਿਲਾਂ ਕਨਵਰਸੇਸ਼ਨ ਦੇ ਤੌਰ 'ਤੇ ਸ਼ੁਰੂ ਹੋ ਜਾਣੀਆਂ ਚਾਹੀਦੀਆਂ ਨੇ ਤਾਂ ਕਿ ਦੋਨੋਂ ਪਾਸੇ ਸ਼ੌਕ ਨਾ ਹੋਵੇ ਉਮੀਦ ਕਰਦੀ ਹਾਂ ਜੀ ਅੱਜ ਦਾ ਇਹ ਪ੍ਰੋਗਰਾਮ ਤੁਸੀਂ ਪਸੰਦ ਕੀਤਾ ਹੋਣਾ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਫਿਰ ਤੋਂ ਹਾਜ਼ਰ ਹੋਵਾਂਗੇ ਤਦ ਤੱਕ ਲਈ ਖੁਸ਼ ਰਹੋ ਹੱਸਦੇ ਰਹੋ ਵਾਸਦੇ ਰਹੋ ਰੱਬ ਰਾਖਾ ਦੋਸਤੋ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ